बिस्मिल्लाहिर्रहमानिर्रहीम। मेरे वालों मेरे देखने वाले सारे भैन भरावान अस्सलाम वालेकुम। मेरी दुआ अल्लाह ताला तुम खुश रखे, आबाद रखे, थोड़े सारे दुख तकलीफों को दूर करे, सदा हंसते रहो, मुस्कुराते रहो। इस दुआ के नाल अज का व्लॉग शुरू करते हैं। अच्छा जी, टाइम हो गया 11:30 का, तो जवेद को भुख लगी हुई है, तो जवेद कहते कि मैं उन्होंने कुछ खाने को दो। उस दिन के चावल फ्रिज पे सी, वो गर्म किए तो गर्म कर लिया। जवेद उधर फुफो जी भी मांगते सी, उन्होंने भी दिनी है, तो जवेद में भी सारे बैठ के ना खाते हैं, हीरा भी खिलाने। हीरा वो बैठी हुई है, सलंटी खा रही है। हीरा हीरा हीरा। अच्छा जी, ए मैं फ्राई पैन च पा के चावल जोड़े है ना गर्म कर ले, तो कुछ चावल में बचा लिया ताकि हिबा वास्ते, तो बच्चे आएंगे फिर हिबा गर्म करके दूंगे। मोइस तो खाता नहीं है इन्ने चावल, लेकिन हिबा दी चावलों जान पई है, तो मैं हिबा वास्ते रख लिया। हीरा तुसी भी चावल खाने हैं? पिछे बैठा हाथ मार लांदी करम पुंजी दौड़ी के कतरे ने आदा को पूछ लिया लेता बाजन। ओ मैं हुन पूछ लेनी है, बाजन कहने भाई आवाज नु वॉइस कर दंदी है। चलो लाया हुआ। हाँ तो खाओ चावल, मैं कहनी हूँ आप ये ना कहनी है कि भाई आवाज नु वॉइस कर दियो, हुन ते वो हैगा मेडिकल स्टोर ते। इन्ना खा ली है? इन्ना खा लो, इन्ना नहीं खाने तो मैं तो मछली आदा नहीं। बस ठीक है, मैं नहीं खा रहा। मजे है? अम्मी ने हिबा कह दिता हमें थोड़ी देर पहला। बापी हिबा तो बगैर गुजारा जो नहीं, बापी नहीं गया कला हिबा गया। हिबा तो बगैर तो साडा ना गुजारा नहीं होंगे, हिबा ना बथेरा खेल दी है। हिबा आ गए। हीरा गिर जाऊंगी। हीरा तू भी गिर जाना बेटा ना, घर बाजी पै जानी, ठीक है ना? ना करो नहाना है हीरा, नहाना तुसी लस्सी को ना आयो ना। की सोचता बहुत गिर जाना तुसी ना। ओई होई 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 होई, चला तो वहां आही काम सारे ने मेरे पुत्र चाहिए ना। जे मेरे बेटा हीरा आजो, हुन आजो मेरे पास आजो ना। नहीं आउंदा हुन, रेता च नहीं चलदा हुन, खुली तो भरी हुई है पहले ही। यो पानी लक्षण जरा बीजे वास्ते रखा कि एक भोरन लगे हैं, ये इस तरह ना लैदा लैदा करन लगे हैं, सोच लाया गठे ना बीज थोड़ा नहीं गा लगदा नहीं बीज थोड़ा ही है। हां जी, चलो कोई उधर जरा पिया उस तो भोर लेंगे। सही है। हां जी, ते हीरा देखो किन्नी गौर ना देख रही है। सब तो मुश्किल काम जरा है ना लक्षण लगाना, बाकी सब्जी तो आसान ही है। प्याज लगाने भी बड़ा सारा मुश्किल काम है, एडा आसान कोई नहीं होगी। सब तो मुश्किल लगता है। क्या आती है तो मुश्किल। अच्छा ख्याल रखियो गिर ना जावे हीरा। अच्छा यार सी लसन भरन लगी है, तो मैं मां नु पानी पिला रहा, फिर उसके बाद मैं करा लेने वाला हूं। अंडे बच्चे कितने है? कितने बच्चे के? पता नहीं है। सही है। ਕੀ ਪਕਾਉਣ ਲੱਗੇ? ਕੁਛ ਵੀ ਨਹੀਂ, ਫੁੱਫੋ ਜੀ ਦੇ ਹੁੱਕੇ ਵਾਸਤੇ ਅੱਗ ਬਾਲ ਦੀ। ਸਹੀ ਆ। ਹਾਂਜੀ, ਠੀਕ ਹੋ ਗਿਆ। ਮੈਂ ਕਿਹਾ ਫੁੱਫੋ ਨੂੰ ਪਤਾ ਨਾ। ਅੰਡੇ ਵਾਲ ਲੈਣੇ ਸੀ ਨਹੀਂ ਤਾਂ? ਹਾਂਜੀ, ਅੰਡੇ ਕੋ ਗਰਮ ਕਰ ਲਓ। ਅੰਡੇ? ਹਾਂ ਅੱਛਾ, ਇਹ ਬਤ ਮੋਈ ਦਾ ਵੀ ਟਾਈਮ ਹੋ ਗਿਆ ਛੁੱਟੀ ਦਾ, ਚਲ ਖਾ ਲਾਂਗੇ। ਮੈਂ ਹੀ ਰਾਂ ਪਕੜਾ ਉੱਪਰ ਲਾਂ ਕਰਨ ਦੀ। ਤੇ ਅੱਗ ਬਾਲ ਜਾਂਦੀ ਹੈ ਨਾ, ਤੇ ਫਿਰ ਉੱਪਰ ਬਾਲਣੀ। ਸਹੀ ਆ। अच्छा चलो इदा कर लियो फिर, ये भी सही है। हीरा रो रही है,
ਕਿੰਨੀ ਵਾਰ ਪਕੜੋ ਹਾਂਜੀ ਕਿੰਨੀ ਵਾਰ ਪਕੜੋ ਚਲੋ ਹਾਂਜੀ ਕਿਉਂ ਰੋਂਦਾ ਮੇਰਾ ਪੁੱਤ ਕਿਉਂ ਰੋਂਦਾ ਮੇਰਾ ਸ਼ਹਿਜ਼ਾਦਾ ਹਾਂਜੀ ਕਿੱਥੇ ਜਾਣਾ ਪੁੱਤ ਨੇ ਕਿੱਥੇ ਜਾਣਾ ਆ ਗਈ ਮੰਮਾ ਦੁਆਰੀ ਚੱਕ ਲੈਂਦੀ ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਜਾ ਫਿਰ ਮਾਂ ਚੋਣ ਚੱਲੀਏ ਬੋਲੋ ਜੀ ਸਾਗ ਕਿੱਥੋਂ ਆਇਆ ਸਾਗ ਗਰਮ ਕਰ ਰਹੀ ਹਾਂ ਤੇ ਭਾਈ ਅਬਾਸ ਗਏ ਸੀ ਨਾ ਨਾਲੇ ਆਪੀ ਦਾਰਾਂ ਨੂੰ ਦਵਾਈ ਲੈ ਕੇ ਦੇਣ ਤੇ ਨਾਲੇ ਮਹਿਬਸ਼ ਨੂੰ ਲੈ ਕੇ ਆਇਆ ਤੇ ਇਹ ਭਾਈ ਅਹਿਮਦ ਦੇ ਕੇ ਗਿਆ ਸੀ ਉੱਥੇ ਸਹੀ ਤੇ ਨਾਲੇ ਮੋਇਜ ਬੇਟੇ ਦੀ ਪੈਂਟ ਤੇ ਇਹ ਤਾਂ ਬਹੁਤ ਚੰਗਾ ਕੀਤਾ ਨਾਲੇ ਸਾਗ ਪਤਾ ਕਿਉਂ ਪੈਂਟ ਮੋਇਜ ਦੀ ਅੱਜ ਮੈਂ ਦੂਸਰੀ ਧੋ ਰਹੀ ਸੀ ਉਹ ਗੋਡੇ ਤੋਂ ਫਟ ਗਈ ਘਸ ਗਈ ਨਾਲੇ ਨਾ ਉਹ ਤੰਗ ਬਹੁਤ ਕਰਦੀ ਮੋਇਜ ਨੂੰ ਹੁਣ ਵੀ ਆਇਆ ਨਾ ਮੋਇਜ ਨੇ ਯੂਨੀਫਾਰਮ ਉਤਾਰਿਆ ਨਾ ਉਹਨੂੰ ਨਾ ਲਾਸਾ ਵੀ ਜਮੀ ਆ ਉਹਦੇ ਨਿਸ਼ਾਨ ਪਏ ਹੋਏ ਆ ਹਾਂ ਨਿਸ਼ਾਨ ਪਏ ਜਾਂਦੇ ਮੈਂ ਫੋਨ ਕਰੂੰਗੀ ਕਿ ਦੂਸਰੀ ਵੀ ਸਿਲਾਈ ਕਰਵਾ ਦੇ ਸਹੀ ਆ ਆ ਪਹਿਨ ਕੇ ਦੇਖੋ ਨਾ ਸਵੇਰ ਜੇ ਪੂਰੀ ਆਈ ਹੈ ਦੂਸਰੀ ਸਿਲਾਈ ਕਰਾ ਦੇ ਚੱਲ ਜਾ ਗਈ ਮੋਇਜ ਨੂੰ ਫਿਰ ਦੂਸਰੀ ਵੀ ਸਿਲਾਈ ਕਰਾ ਲਈ ਸਹੀ ਆ ਇੱਕ ਤਾਂ ਕਮੀਜ਼ ਸ਼ਲਵਾਰ ਨੂੰ ਸਿਲਾਈ ਕਰਨਾ ਦਿੱਤਾ ਨਾ ਹਾਂਜੀ ਸਹੀ ਆ ਜੀ ਮੋਇਜ ਪਤਾ ਨਹੀਂ ਕਿਵੇਂ ਤੰਗ ਕਰ ਰਿਹਾ ਹੈ ਕੋਈ ਪਤਾ ਨਹੀਂ ਕਿੱਥੇ ਕਿੱਥੇ ਨਹੀਂ ਹੁਣ ਮੱਖਣ ਵੀ ਗਰਮ ਕਰ ਦਿੱਤਾ ਹਾਂਜੀ ਉਹ ਵੀ ਕਰ ਲਓ ਮੱਖਣ ਔਰ ਸਾਗ ਕੀ ਕਹਿੰਦੇ ਥੱਕ ਗਿਆ ਮੈਂ ਅੱਜ ਥੱਕ ਗਿਆ ਸਾਰਾ ਦਿਨ ਕੰਮ ਲੱਗੇ ਤਾਂ ਥੱਕਣਾ ਪੈਂਦਾ ਬਿਲਕੁਲ ਇਹ ਨਾ ਫ੍ਰੀਜ਼ ਕੀਤਾ ਹੋਇਆ ਸੀ ਅੰਮੀ ਜੀ ਹੁਣਾਂ ਨੇ ਤੇ ਹੁਣ ਇਹਦੇ 'ਚ ਹੈਗੀ ਬਰਫ਼ ਅਤੇ ਬਸ ਨਾ ਬੜੀ ਮੁਸ਼ਕਿਲ ਨਾਲ ਗਰਮ ਹੋਣਾ ਸਹੀ ਭਾਈ ਹੁਣ ਜਾ ਰਹੇ ਹਾਂਜੀ ਉਹ ਮਸਾਲਾ ਬਚ ਗਿਆ ਸੀ ਨਾ ਹਾਂਜੀ ਸੁਬਹਾ ਤੇ ਉਹ ਮੈਂ ਜਗ੍ਹਾ ਤਿਆਰ ਕਰ ਆਇਆ ਸੁਬਹਾ ਲਾਵਾਂਗੇ ਹਿਸਾਬ ਕਿਤਾਬ ਜੇ ਮਜ਼ਦੂਰ ਕੋਈ ਲੱਭਿਆ ਤਾਂ ਫੇਰ ਹੀ ਆ ਉਹ ਤਾਂ ਹੁਣ ਉੱਧਰ ਮਿਸਤਰੀਆਂ ਨਾਲ ਲੱਗ ਗਿਆ ਨਾ ਹਾਂਜੀ ਮਜ਼ਦੂਰ ਲੱਭਿਆ ਫੇਰ ਤਾਂ ਚਲੋ ਕੋਈ ਮਸਲਾ ਨਹੀਂ ਹਾਂਜੀ ਨਹੀਂ ਤਾਂ ਸਬਜ਼ੀ ਵਾਲੀ ਜਗ੍ਹਾ ਤਾਂ ਲਾਜ਼ਮੀ ਪਾਉਣਾ ਭਾਵੇਂ ਰੇੜੀ ਨਾ ਪਾਇਆ ਕਿਉਂਕਿ ਕਿਆਰੀਆਂ ਹੀ ਪਾਉਣੀਆਂ ਨਾ ਹਜੇ ਗੰਢਿਆਂ ਵਾਲੀ ਜਗ੍ਹਾ ਤਾਂ ਬਾਅਦ 'ਚ ਵੀ ਪਾ ਸਕਦਾ ਹਾਂਜੀ ਉੱਥੇ ਰੇੜੀ ਸੁੱਟ ਲਾਂਗੇ ਚਲੋ ਕੋਈ ਨੀ ਇਸ ਤਰ੍ਹਾਂ ਵੀ ਕਾਫੀ ਲੜਕੀਆਂ ਨੇ ਪਾਏ ਹੁੰਦੇ ਮੈਂ ਤੁਸੀਂ ਖੁਦ ਪਾ ਲਿਓ ਆਪ ਫੇਰ ਕਿਤੇ ਮੈਂ ਕਿਹਾ ਸੀ ਇਸ ਤਰ੍ਹਾਂ ਨਾ ਬੈਲਟ ਪਾ ਦੇ ਤੇ ਇਹ ਜਿਹੜੀ ਚੀਜ਼ ਹੈ ਨਾ ਮੋਇਜ਼ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਮੋਇਜ਼ ਦੀ ਨਾ ਇਹ ਜਿਹੜੀ ਵੇਸ ਹੈ ਨਾ ਮੋਇਜ਼ ਨੂੰ ਇਹ ਜਿਹੜੀ ਚੀਜ਼ ਹੈ ਨਾ ਮੋਇਜ਼ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਇਹ ਵੈਸੇ ਤੰਗ ਆ ਹਾਂ ਪਤਾ ਹੈ ਮੋਇਜ਼ ਇੰਨਾ ਤੰਗ ਹੁੰਦਾ ਨਾ ਉੱਥੇ ਇੱਥੇ ਇੱਥੇ ਨਾ ਉਹਦੇ ਨਿਸ਼ਾਨ ਬਣ ਜਾਂਦੇ ਅੱਜ ਵੀ ਮੈਂ ਦੇਖਿਆ ਨਿਸ਼ਾਨ ਬਣੇ ਹੋਏ ਸੀ ਇਸ ਕਰਕੇ ਮੈਂ ਨਾ ਇਹ ਖੁਦ ਕੱਪੜਾ ਲੈ ਕੇ ਇਸ ਕਲਰ ਦਾ ਨਾ ਅਤੇ ਪੈਂਟ ਦਾ ਸੁਬਹਾ ਮੇਰੇ ਪੁੱਤ ਨੂੰ ਤੁਸੀਂ ਆਹੀ ਦਿਓ ਹਾਂਜੀ ਅਤੇ ਇਹ ਜਿਹੜੇ ਹੈ ਨਾ ਅਤੇ ਇਹ ਮੈਂ ਕਿਹਾ ਮੋਇਜ਼ ਬਹੁਤ ਤੰਗ ਹੁੰਦਾ ਇਹ ਦੂਸਰੀ ਪੈਂਟ ਉਹਦੀ ਫਟ ਗਈ ਅੱਜ ਗੋਡੇ 'ਤੇ ਇਹ ਤਾਂ ਹਮਜ਼ਾ ਅਹਿਮਦ ਭਾਈ ਦਾ ਲੱਭ ਲੱਗ ਰਿਹਾ ਮੈਂ ਉੱਥੇ ਸਿਲਾਈ ਕਰਨੀ ਹੈ ਅਹਿਮਦ ਦੇ ਗਿਆ ਹਾਂਜੀ ਅਤੇ ਸਹੀ ਹੋਰ ਵੀ ਚਲਾਇਆ ਹੋਇਆ ਸੀਗਾ ਟੂਬਲ ਵੀ ਚੱਲ ਰਿਹਾ ਸੀ ਅਤੇ ਉਹਨੇ ਟੂਬਲ ਚਲਾਇਆ ਹੋਇਆ ਸੀ ਅਤੇ ਫਿਰ ਕਿਹਾ ਕਹਿੰਦਾ ਅੱਛਾ ਬਾਕੀ ਮੈਂ ਨਾ ਦੇ ਜਾਂਦਾ ਵਾਂ ਸਹੀ ਆ ਸਾਗ ਅਤੇ ਦੱਸ ਦੇ ਭਾਈ ਇਸ ਤਰ੍ਹਾਂ ਦੀਆਂ ਪਲੇਟਾਂ ਲਾਈਆਂ ਕਹਿੰਦਾ ਦਾਨਾ ਬੋਰ ਚਲਾਉਣਾ ਪੈਂਦਾ ਕੈਸੇ ਚਾਹੀਏ ਸੋਲਰ ਮੈਂ ਕਿਹਾ ਇਸ ਤਰ੍ਹਾਂ ਹੀ ਆ ਸਹੀ ਲੱਗੀ ਫਿਰ ਉਹਨਾਂ ਨੂੰ ਕਾਲ ਕਰੂੰਗੀ ਦੂਸਰੀ ਵੀ ਇਸ ਤਰ੍ਹਾਂ ਹੀ ਆਪੀ ਨੂੰ ਕਿਉਂ ਪੰਟੀਆਂ ਉਸ ਨੂੰ ਵੀ ਸਿਲਾਈ ਕਰ ਦੇਵੇ ਅਤੇ ਜੇ ਮੋਇਜ਼ ਨੂੰ ਨਾ ਸੋਹਣੀ ਲੱਗੀ ਅਤੇ ਫਿਰ ਉਹਦੇ ਨਾਲ ਨਾ ਕਮੀਜ਼ ਸਿਲਾਈ ਕਰਵਾ ਲਊਂਗੀ
ਸਹੀ ਨਾਲ ਵੀ ਕਮੀਜ਼ ਵੈਸੇ ਪਹਿਨ ਸਕਦਾ ਹੈ ਤੇ ਜੇ ਕਹਿੰਦੇ ਸੀ ਚਲੋ ਇਹਦੀਆਂ ਦੋ ਸ਼ਰਟਾਂ ਹੈਗੀਆਂ ਵਾ ਉਹ ਫਿਰ ਜ਼ਾਇਆ ਜਾਣੀਆਂ ਚਲੋ ਇਹ ਇਸ ਤਰ੍ਹਾਂ ਸ਼ਰਟਾਂ ਦੇ ਨਾਲ ਪਹਿਨ ਲੋਗਾ ਜ਼ਾਇਆ ਕਿਉਂ ਜਾਣੀ ਘਰ ਤੋਂ ਆਊਗਾ ਲੈ ਘਰ ਇਹਨੇ ਫਿਰ ਕਿਧਰ ਪਾਉਣੀ ਪੈਂਟ ਤਾਂ ਇਹਨੂੰ ਵੈਸੇ ਹੀ ਪਾਉਂਦਾ ਨਹੀਂ ਹੈਗਾ ਆਹ ਦੇਖੋ ਜੇਬਾਂ ਕੋਈ ਆਹ ਦੇਖੋ ਵੈਸੇ ਵੀ ਹੁਣ ਲੜਕੇ ਨਾ ਇਹ ਵੈਸੇ ਵੀ ਲੜਕੇ ਪਤਾ ਕੀ ਕਰਦੇ ਆ ਇਸ ਤਰ੍ਹਾਂ ਪਜਾਮੇ ਸਿਲਾਈ ਕਰਵਾਉਂਦੇ ਆ ਇਹ ਪੋਕਟ ਲੱਗੀ ਹੁੰਦੀ ਇਸ ਤਰ੍ਹਾਂ ਨਾ ਜੇਬਾਂ ਲਗਵਾ ਕੇ ਉਸ ਤੋਂ ਵੀ ਕਾਫੀ ਹੁੰਦੀ ਜੇਬ ਲਾਈ ਹੁੰਦੀ ਨਾਲ ਹਾਂ ਜੇਬਾਂ ਵੀ ਲਗਾਈ ਹੁੰਦੀ ਇਸ ਤਰ੍ਹਾਂ ਵੀ ਸਿਲਾਈ ਕੀਤੀ ਹੁੰਦੀ ਆ ਤੇ ਮੋਇਜ਼ ਨੂੰ ਵੀ ਇਹ ਤੇ ਸਿਲਾਈ ਕਰਵਾ ਦਾਂਗੇ ਇਸ ਤਰ੍ਹਾਂ ਸਹੀ ਆ ਹਾਂਜੀ।